फरीदा ने दावत दी योजना बनाई। मैगन डबसन सिप्पी द्वारा। फरीदा हर शाम सैर करन जांदी है। ओह खाना खाण वाला एक खाली डब्बा ਅਤੇ ਇੱਕ ਵੱਡੀ ਪਾਣੀ ਦੀ ਬੋਤਲ ਲੈ ਕੇ ਜਾਂਦੀ ਹੈ। ਸਭ ਤੋਂ ਪਹਿਲਾਂ ਰਸੋਈ ਵਿੱਚ ਜਾਂਦੀ ਹੈ। ਕਿਰਪਾ ਕਰਕੇ ਕੀ ਮੈਨੂੰ ਕੁਝ ਕੱਚੇ ਚੌਲ ਮਿਲ ਸਕਦੇ ਹਨ? ਫਿਰ ਸਬਜ਼ੀ ਦੀ ਰੇਹੜੀ ਕੋਲ ਜਾਂਦੀ ਹੈ। ਅੱਜ ਮੈਨੂੰ ਕਿੰਨੇ ਪਿਚਕੇ ਹੋਏ ਟਮਾਟਰ ਮਿਲ ਸਕਦੇ ਹਨ? ਫਿਰ ਚਾਹ ਦੀ ਰੇਹੜੀ ਕੋਲ ਜਾਂਦੀ ਹੈ। ਕੋਈ ਟੁੱਟੇ ਬਿਸਕੁਟ ਮਿਲ ਜਾਣਗੇ? ਫਿਰ ਸਮੁੰਦਰ ਦੇ ਕੰਢੇ ਤੇ ਜਾਂਦੀ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਲਈ ਬਦਬੂਦਾਰ ਮੱਛੀ ਰੱਖੀ ਹੈ। ਫਿਰ ਘੁਮਿਆਰ ਕੋਲ ਜਾਂਦੀ ਹੈ। ਕੀ ਤੁਸੀਂ ਮੇਰੇ ਲਈ ਟੁੱਟੇ ਭਾਂਡੇ ਬਚਾ ਕੇ ਰੱਖੇ ਹਨ? ਕੱਚੇ ਚੌਲ, ਪਿਚਕੇ ਟਮਾਟਰ, ਟੁੱਟੇ ਬਿਸਕੁਟ, ਬਦਬੂਦਾਰ ਮੱਛੀ, ਟੁੱਟੇ ਭਾਂਡੇ। फरीदा की योजना बना रही है। बिल्लियां लई भोजन, कुत्तियां लई स्नैक्स, कावां लई दावत, चिड़ियां लई रात दा भोजन। कल तक खाने दे डिब्बे विच कुछ नहीं बचदा। सुनो, इस वीडियो नू पसंद अते सांझी करना ना भुल्लो। किरपा करके हेठा अपनी टिप्पणी करो।